ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਾਂ ਦੋ ਹਰਸੁਖ ਪ੍ਰੋਡਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਤੁਹਾਨੂੰ ਉਹੀ ਜੱਟ ਨੇਸ਼ਨ ਦੇ ਬਾਰੇ ਗੱਲ ਦੱਸਾਂਗੇ। ਜਸ ਬਾਜਵਾ ਦਾ ਦੂਜਾ ਗਾਣਾ, ਉਸ ਬਾਰੇ ਇਨਫੋਰਮੇਸ਼ਨ ਦੇਵਾਂਗੇ। ਦੂਜਾ ਗਾਣਾ ਸੁਣਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਦ ਹਰਸੁਖ ਪ੍ਰੋਡਕਸ਼ਨ ਦੀ ਸ਼ੋਪਿੰਗ ਸਾਈਟ ਖੁੱਲ੍ਹ ਚੁੱਕੀ ਹੈ, ਜਿਹਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਹੈ। ਜਾ ਕੇ ਸ਼ੋਪਿੰਗ ਕਰੋ ਲੋ ਰੇਟਸ 'ਤੇ, ਅਤੇ ਦ ਹਰਸੁਖ ਪ੍ਰੋਡਕਸ਼ਨ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਇੱਥੇ ਹਰ ਦਿਨ ਹਰ ਹਫ਼ਤੇ ਨਵੇਂ ਤੋਂ ਨਵੇਂ ਗਾਣੇ ਦੇ ਅਪਡੇਟਸ ਆਉਂਦੇ ਰਹਿੰਦੇ ਨੇ। ਤੋ ਦੱਸੀਏ ਤੁਹਾਨੂੰ ਜੱਟ ਨੇਸ਼ਨ ਜਸ ਬਾਜਵਾ ਦਾ ਦੂਜਾ ਗਾਣਾ। ਪਹਿਲਾ ਗਾਣਾ ਤਾਂ ਜੱਟ ਦਿਲ ਜੱਟ ਦੇ ਉਹ ਸੀਗਾ, ਹੁਣ ਦੂਜਾ ਗਾਣਾ ਹੈਗਾ ਵਨ ਬਾਏ ਵਨ। ਇਹਦੇ ਲਿਰਿਕਸ ਕੀਤੇ ਨੇ ਕਪਤਾਨ ਨੇ ਅਤੇ ਮਿਊਜ਼ਿਕ ਕੀਤਾ ਹੈ ਗੁਪ ਸਹਿਰਾ ਨੇ। ਕਿਉਂਕਿ ਇਹ ਗਾਣਾ ਇੰਨਾ ਵਧੀਆ ਹੋਊਗਾ ਤਾਂ ਮੈਂ ਕਹਿੰਦਾ, ਕਿਉਂਕਿ ਇਹ ਮਤਲਬ ਰੋਮੈਂਟਿਕ ਵੀ ਹੋ ਸਕਦਾ ਅਤੇ ਸੈਡ ਵੀ ਹੋ ਸਕਦਾ ਅਤੇ ਮਤਲਬ ਰੌਕਿੰਗ ਵੀ ਹੋ ਸਕਦਾ। ਇਹ ਜਸ ਬਾਜਵਾ ਗਾਣਗੇ ਅਤੇ ਇਹਦਾ ਲਿਰਿਕਸ ਗਾ ਰਹੇ ਨੇ ਕੈਪਟਨ ਅਤੇ ਮਿਊਜ਼ਿਕ ਗਾ ਰਹੇ ਨੇ ਗੁਪ ਸਹਿਰਾ। ਦਿਲ ਜੱਟ 'ਤੇ ਤਾਂ ਰੌਕਿੰਗ ਹੀ ਹੋਊਗਾ ਤਾਂ ਪੱਕਾ ਹੈ, ਵਨ ਬਾਏ ਵਨ ਤਾਂ ਕੁਛ ਨਹੀਂ ਹਾਲੇ ਪਤਾ। ਅਗਲੇ ਗਾਣੇ ਦੀ ਇਨਫੋਰਮੇਸ਼ਨ ਤੁਹਾਨੂੰ ਜਲਦ ਹੀ ਦੇਵਾਂਗੇ। ਇਹ ਗਾਣੇ ਨੂੰ ਪਿਆਰ ਦੇਣ ਲਈ ਧੰਨਵਾਦ, ਅਤੇ ਦ ਹਰਸੁਖ ਪ੍ਰੋਡਕਸ਼ਨ ਨੂੰ ਸਬਸਕ੍ਰਾਈਬ ਕਰ ਲਓ ਨਵੇਂ ਤੋਂ ਨਵੇਂ ਗਾਣੇ, ਨਿਊਜ਼, ਗੁਰਬਾਣੀ ਅਤੇ ਹਰ ਚੀਜ਼ ਦੇ ਅਪਡੇਟਸ ਲੈਣ ਲਈ। ਨੀਜ ਘੰਟੀ ਵੀ ਦਿੱਤੀ ਗਈ, ਇਹਨੂੰ ਪ੍ਰੈਸ ਕਰ ਲੈਣਾ, ਨੋਟੀਫਿਕੇਸ਼ਨ ਤਾਂ ਆ ਜਾਣ ਤੁਹਾਨੂੰ। ਦ ਹਰਸੁਖ ਪ੍ਰੋਡਕਸ਼ਨ ਨੂੰ ਵਾਚਿੰਗ ਕਰਨ ਲਈ ਥੈਂਕ ਯੂ।